हाँ जी, नेक्स्ट बेटा तेरा क्वेश्चन है, व्हाट इज आउटपुट डिवाइस, एक्सप्लेन आउटपुट डिवाइस। ये अपन जिन्हें भी डिवाइसेस कर रहे हैं, ये सारियां दी सारियां जड़िया हार्डवेयर कॉन्सेप्ट्स ने। हार्डवेयर डिवाइसेस अपन कर रहे हैं, जिहड़ा अपन ने पूरा वह बनाया सी, चार्ट बनाया सी, उहदे विचों हुण तुहाडी आ जांदी है आउटपुट डिवाइस। आउटपुट डिवाइस का जिहड़ा यूज है, अपन कोई भी प्रोसैसड डाटा हैगा, यानी कि वह डाटा जिसके उत्ते प्रोसैसिंग की गई है, कैलकुलेशन की गई है, उसनू रीप्रजेंट करन दे लई, उसनू प्रेजेंट करन दे लई आपां जिहड़ा है आउटपुट डिवाइसिज नू यूज करते हैं। यह कंप्यूटर तो किसी भी तरह की इनफॉरमेशन प्राप्त करते हैं और इस इनफॉरमेशन नू मशीनी भाषा तो यानी कि मशीन लैंग्वेज तो बदल के अजिहे रूप विच लैके आते हैं जिसनू कि कोई भी मनुख पढ़ सकता है ते प्रयोग कर सकता है। आउटपुट जिहड़े ने दो तरह के होंगे ने, एक होंगे प्रिंट आउटपुट होंगे, एक होंगे स्क्रीन आउटपुट। जिहड़ा प्रिंट आउटपुट होंगे वह कागज़ के उत्ते प्रिंट लिया गया, प्रिंट हो सकता है, सेव कीतियां गई फाइलियां हो सकती है, वीडियो हो सकती है, साउंड हो सकती है, वॉइस हो सकती है, स्क्रीन हो सकती है, उपर जिसका काम कागज उपर प्रिंट लेके किया जा सकता है, इसनू अपा टच कर सकते हैं। और जिहड़ा प्रिंट आउटपुट है इसनू अपा हार्ड कॉपी कहने हैं। कई बार तुहानू पेपर दे विच क्वेश्चन आ जाता है हार्ड कॉपी की होंगी हैगी है, तो जिहड़ा प्रिंट आउटपुट हैगा वह तुहाडा एक तरह की हार्ड कॉपी होंगी है। सेकंडली तुहाडा आ जाता है ऑन स्क्रीन आउटपुट, उस जिहड़ा है आउटपुट जिसनू स्क्रीन के उपर देखा जा सकता है पर फिजिकली टच नहीं किया जा सकता है, उसनू अपा ऑन स्क्रीन आउटपुट कहने हैं और इसनू अपा सॉफ्ट कॉपी आउटपुट कहने हैं। लेकिन आउटपुट डिवाइसिज जिहड़िया ने अलग अलग तरह दिया वरतिया जांदियां ने। सब तो पहला तुहाडे कोल आ जांदा है मोनीटर। मोनीटर की है, एक जिहड़ा है स्टैंडर्ड आउटपुट डिवाइस है जिहड़े कि सारे ही कंप्यूटर सिस्टम दे विच प्रेजेंट हुंदा हैगा। इसका प्रयोग अपां सॉफ्ट कॉपी आउटपुट पैदा करन दे लई, प्रोड्यूस करन दे लई वरतदे आं। इस ते तुसीं कोई भी प्रोसैस डाटे दे जिहड़े भी रिजल्ट्स आए हैं उहनां नूं देख सकदे हो। और इसनू अपां VDU विजुअल डिस्प्ले यूनिट भी कहने हैं। मोनीटर जिहड़ा हैगा कंप्यूटर नूं दित्तियां गईयां इंस्ट्रक्शन, प्रोसैसड इनफॉरमेशन, कंप्यूटर तो प्राप्त नतीजे जिहड़ा है यूजर नूं दिखांदा हैगा। ये जिहड़ा मोनीटर है TV स्क्रीन की तरह ही हुंदा हैगा। यह जिहड़ी हैगी है आउटपुट नूं दिखाउण दे लई बहुत वड्डी एक वैक्यूम ट्यूब नूं यूज करते ने, जिसनूं जिहड़ा है कैथोड रे ट्यूब भी कहा जाता है। अजकल जिहड़े मोनीटर जिहड़े चल रहे हैं फ्लैट पैनल मोनीटर LED जिसनूं आपां कहिंदे आ ਉਹ ਚੱਲ ਰਹੇ ਹੈ। ਇਹ ਜਿਹੜੇ ਨੇ ਬਹੁਤ ਹੀ ਜ਼ਿਆਦਾ ਜਿਹੜੇ ਨੇ ਥਿਨ ਪਤਲੇ ਹੁੰਦੇ ਨੇ ਤੇ ਹਲਕੇ ਹੁੰਦੇ ਨੇ। ਨੈਕਸਟ ਜਿਹੜਾ ਤੁਹਾਡਾ ਮੇਨਲੀ ਜਿਹੜਾ ਆਉਟਪੁੱਟ ਦੂਸਰਾ ਮੇਨ ਆਉਟਪੁੱਟ ਯੂਜ ਹੁੰਦਾ ਉਹ ਹੁੰਦਾ ਪ੍ਰਿੰਟਰ। ਪ੍ਰਿੰਟਰ ਵੀ ਇੱਕ ਸਟੈਂਡਰਡ ਆਉਟਪੁੱਟ ਡਿਵਾਈਸ ਹੈ ਜਿਹੜੀ ਕਿ ਆਉਟਪੁੱਟ ਨੂੰ ਕਾਗਜ਼ ਦੇ ਉੱਪਰ, ਕਾਗਜ਼ ਦੇ ਪੇਪਰ ਦੇ ਉੱਪਰ ਤੁਹਾਨੂੰ ਪ੍ਰੋਡਿਊਸ ਕਰਦੀ ਹੈ। ਇਹ ਕਿਸੇ ਵੀ ਇਨਫੋਰਮੇਸ਼ਨ ਨੂੰ ਹਿਊਮਨ ਬੀਂਗ ਦੁਆਰਾ ਰੀਡੇਬਲ ਉਹਦੇ ਵਿੱਚ ਜਿਹੜਾ ਹੈਗਾ ਫੋਰਮ ਦੇ ਵਿੱਚ ਆਉਟਪੁੱਟ ਦੇ ਦਿੰਦੀ ਹੈ ਔਰ ਇੱਕ ਪਰਮਾਨੈਂਟ ਰਿਕਾਰਡ ਬਣ ਜਾਂਦਾ ਹੈਗਾ। ਪਿਛਲੇ ਕੁਛ ਸਾਲਾਂ ਤੋਂ ਕਈ ਤਰ੍ਹਾਂ ਦੇ ਪ੍ਰਿੰਟਰ ਜਿਹੜੇ ਨੇ ਯੂਜ਼ ਕੀਤੇ ਜਾਂਦੇ ਸੀਗੇ, ਉਹ ਪ੍ਰਿੰਟਰ ਦੇ ਨਾਮ ਸੀਗੇ ਡੋਟ ਮੈਟ੍ਰਿਕ ਪ੍ਰਿੰਟਰ, ਇੰਕਜੈੱਟ ਪ੍ਰਿੰਟਰ ਤੇ ਲੇਜ਼ਰ ਪ੍ਰਿੰਟਰ। ਇਹ ਆਪਾਂ ਸਾਰੇ ਪ੍ਰਿੰਟਰਸ ਦੇ ਟਾਈਪਸ ਅੱਗੇ ਜਾ ਕੇ ਕਰਾਂਗੇ। ਵੈਸੇ ਤਿੰਨ ਤਰ੍ਹਾਂ ਦੇ ਪ੍ਰਿੰਟਰਸ ਜਿਹੜੇ ਨੇ ਯੂਜ਼ ਕੀਤੇ ਜਾਂਦੇ ਨੇ, ਡੋਟ ਮੈਟ੍ਰਿਕ ਪ੍ਰਿੰਟਰ, ਇੰਕਜੈੱਟ ਪ੍ਰਿੰਟਰ, ਲੇਜ਼ਰ ਪ੍ਰਿੰਟਰ। ਤੇ ਜੇ ਆਪਾਂ ਕਰੈਕਟਰ ਦੇ ਬੇਸ ਤੇ ਦੇਖੀਏ ਤਾਂ ਪ੍ਰਿੰਟਰਸ ਨੂੰ ਤਿੰਨ ਹਿੱਸਿਆਂ ਦੇ ਵਿੱਚ ਡਿਵਾਈਡ ਕੀਤਾ ਜਾਂਦਾ ਹੈ, ਕਰੈਕਟਰ ਪ੍ਰਿੰਟਰ, ਲਾਈਨ ਪ੍ਰਿੰਟਰ ਤੇ ਪੇਜ ਪ੍ਰਿੰਟਰ। ਥਰਡ ਤੁਹਾਡੇ ਕੋਲ ਆ ਜਾਂਦਾ ਹੈਗਾ ਪ੍ਰੋਜੈਕਟਰਸ। ਪ੍ਰੋਜੈਕਟਰਸ ਕੀ ਹੈ? ਅਜਿਹੀ ਆਉਟਪੁੱਟ ਡਿਵਾਈਸਿਸ ਹੈ ਜੋ ਕਿ ਅੱਜ ਕੱਲ੍ਹ ਜਿਹੜੀਆਂ ਨੇ ਆਮ ਹੁੰਦੀਆਂ ਜਾ ਰਹੀਆਂ ਨੇ। ਇਹ ਵੀਡੀਓ ਆਉਟਪੁੱਟ ਨੂੰ, ਜਿਹੜੀ ਵੀ ਤੁਹਾਡੀ ਕੋਈ ਵੀਡੀਓ ਆਉਟਪੁੱਟ ਹੈਗੀ ਆ ਉਸਨੂੰ ਜਿਹੜੀ ਹੈ ਐਕਸਟਰਨਲ ਸਰਫੇਸ ਉੱਪਰ ਪ੍ਰੋਜੈਕਟ ਕਰਦੀਆਂ ਨੇ।
ਇਸਨੂੰ ਇੱਕ ਵਾਰ ਦੇ ਵਿੱਚ ਬਹੁਤ ਸਾਰੇ ਲੋਕ ਦੇਖ ਸਕਦੇ ਨੇ। ਇਸ ਨੂੰ ਜ਼ਿਆਦਾਤਰ ਆਪਾਂ ਪ੍ਰੈਜੈਂਟੇਸ਼ਨ ਵਾਸਤੇ, ਸਲਾਈਡ ਸ਼ੋ ਵਾਸਤੇ, ਐਨੀਮੇਸ਼ਨ ਵਾਸਤੇ ਯੂਜ਼ ਕਰਦੇ ਹਾਂ। ਇਸ ਦਾ ਪ੍ਰਯੋਗ ਕਰਕੇ ਆਪਾਂ ਸਿੱਧੇ ਹੀ ਇਮੇਜਿਸ ਨੂੰ ਸਿੱਧੇ ਹੀ ਕੰਪਿਊਟਰ ਤੋਂ ਪ੍ਰੈਜੈਂਟ ਕੀਤੀਆਂ ਜਾ ਸਕਦੀਆਂ ਨੇ, ਔਰ ਕਿਹਦੇ ਉੱਤੇ ਸਿੱਧੇ ਹੀ ਦੀਵਾਰ ਦੇ ਉੱਤੇ ਲਗਾ ਕੇ ਆਪਾਂ ਜਿਹੜਾ ਹੈਗਾ ਇਸਨੂੰ ਰੀਪ੍ਰਜੈਂਟ ਕਰਦੇ ਹੈਗੇ ਹਾਂ। ਅਤੇ ਜਾਂ ਪੀਸੀ ਜਾਂ ਵਾਲ ਦੇ ਉੱਤੇ ਆਪਾਂ ਪ੍ਰੋਜੈਕਟਰ ਦੇ ਉੱਤੇ ਦੇਖ ਸਕਦੇ ਹਾਂ। ਨੈਕਸਟ ਸਾਡਾ ਆ ਜਾਂਦਾ ਸਪੀਕਰ। ਸਪੀਕਰਸ ਕੀ ਹੈ? ਅਜਿਹੇ ਆਊਟਪੁੱਟ ਉਪਕਰਨ ਹੁੰਦੇ ਨੇ ਜਿਹੜੇ ਕਿ ਆਵਾਜ਼ ਦੇ ਰੂਪ ਵਿੱਚ, ਯਾਨੀ ਕਿ ਤੁਹਾਨੂੰ ਵੋਇਸ ਦੇ ਰੂਪ ਵਿੱਚ ਆਊਟਪੁੱਟ ਰੀਪ੍ਰਜੈਂਟ ਕਰਦੇ ਨੇ। ਇਹਨਾਂ ਦੇ ਵਿੱਚ ਐਮਪਲੀਫਾਇਰਸ ਹੋ ਸਕਦੇ ਨੇ ਜਿਹੜੇ ਕਿ ਪ੍ਰੋਡਿਊਸ ਕੀਤੀ ਗਈ ਵੋਇਸ ਨੂੰ ਐਮਪਲੀਫਾਈ ਕਰਦੇ ਨੇ। ਜਦੋਂ ਆਡੀਓ ਆਊਟਪੁੱਟ ਪੈਦਾ ਕੀਤੀ ਜਾਂਦੀ ਹੈ, ਪ੍ਰੋਡਿਊਸ ਕੀਤੀ ਜਾਂਦੀ ਹੈ, ਤਾਂ ਕੰਪਿਊਟਰ 'ਤੇ ਪਹਿਲਾਂ ਤੋਂ ਰਿਕਾਰਡ ਕੀਤੀਆਂ ਗਈਆਂ ਵੋਇਸਿਸ ਦੇ ਵਿੱਚੋਂ ਜਿਹੜੀ ਸਭ ਤੋਂ ਵਧੀਆ ਵੋਇਸ ਹੁੰਦੀ ਹੈ ਉਸਨੂੰ ਉਹ ਜਿਹੜਾ ਹੈ ਚੂਜ਼ ਕਰਦਾ ਹੈਗਾ। ਫਿਰ ਜਿਹੜੀ ਆਵਾਜ਼ ਚੂਜ਼ ਕੀਤੀ ਜਾਂਦੀ ਹੈ ਉਸਨੂੰ ਦੁਬਾਰਾ ਜਿਹੜਾ ਹੈਗਾ ਐਨਾਲੋਗ ਦੇ ਵਿੱਚ ਚੇਂਜ ਕਰ ਦਿੰਦਾ, ਤਾਂ ਕਿ ਉਹ ਜਿਹੜਾ ਹੈ ਆਡੀਓ ਆਊਟਪੁੱਟ ਜਿਹੜੀ ਹੈਗੀ ਹੈ ਸਪੀਕਰ ਨੂੰ ਭੇਜੀ ਜਾ ਸਕੇ। ਯਾਨੀ ਕਿ ਇਹ ਐਮਪਲੀਫਾਇਰ ਦਾ ਕੰਮ ਹੁੰਦਾ ਹੈਗਾ ਜਿਹੜੀਆਂ ਕਿ ਆਵਾਜ਼ ਨੂੰ ਜਿਹੜਾ ਹੈ ਐਨਾਲੋਗ ਸਿਸਟਮ ਦੇ ਵਿੱਚ ਚੇਂਜ ਕਰ ਦਿੰਦਾ। ਨੈਕਸਟ ਸਾਡਾ ਆ ਜਾਂਦਾ ਹੈਡਸੈਟ, ਜਿਹੜੇ ਕਿ ਤੁਸੀਂ ਆਮ ਯੂਜ਼ ਕਰਦੇ ਹੋ। ਹੈਡਸੈਟ ਦੋ ਤਰਫਾ ਜਿਹੜਾ ਹੈ, ਟੂ ਵੇ ਕਮਿਊਨੀਕੇਸ਼ਨ ਸਿਸਟਮ ਹੈ। ਇਸ ਦਾ ਪ੍ਰਯੋਗ ਆਪਾਂ ਰੇਡੀਓ, ਕੰਪਿਊਟਰ, ਸੈੱਲਫੋਨ ਜਾਂ ਸੀਡੀ ਪਲੇਅਰਸ ਨਾਲ ਕਰਦੇ ਹਾਂ। ਜੁੜਿਆ ਹੋਇਆ ਹੈਂਡਸੈਟ ਜਿਹੜਾ ਹੁੰਦਾ ਆਵਾਜ਼ ਸੁਣਨ ਦੇ ਲਈ, ਵੋਇਸ ਸੁਣਨ ਦੇ ਲਈ ਯੂਜ਼ਰ ਦੇ ਵੱਲੋਂ ਕੰਨਾਂ ਦੇ ਉੱਪਰ ਲਗਾ ਕੇ ਯੂਜ਼ ਕੀਤਾ ਜਾਂਦਾ। ਇਸ ਦਾ ਪ੍ਰਯੋਗ ਆਮ ਤੌਰ 'ਤੇ ਆਪਾਂ ਚੈਟਿੰਗ, ਮਿਊਜ਼ਿਕ ਅਤੇ ਵੀਡੀਓ ਕਾਨਫਰੰਸਿੰਗ ਦੇ ਲਈ ਕਰਦੇ ਹੈਗੇ ਹਾਂ। ਨੈਕਸਟ ਸਾਡਾ ਆ ਜਾਂਦਾ ਪਲੋਟਰਸ। ਇਹ ਸਾਰੇ ਤੁਹਾਡੇ ਜਿਹੜੇ ਨੇ ਆਊਟਪੁੱਟ ਡਿਵਾਈਸਿਸ ਨੇ। ਪਲੋਟਰਸ ਕੀ ਹੈ? ਇੱਕ ਅਜਿਹਾ ਆਊਟਪੁੱਟ ਡਿਵਾਈਸ ਹੈ ਜਿਹੜਾ ਕਿ ਕਾਗਜ਼ ਦੇ ਬਹੁਤ ਵੱਡੇ ਟੁਕੜੇ ਜਾਂ ਸ਼ੀਟ ਦੇ ਉੱਤੇ ਇਮੇਜਿਸ ਨੂੰ ਪ੍ਰਿੰਟ ਕਰਨ ਦੇ ਲਈ ਯੂਜ਼ ਕੀਤਾ ਜਾਂਦਾ ਹੈ। ਆਮ ਤੌਰ 'ਤੇ ਜਿਹੜੇ ਪਲੋਟਰਸ ਨੇ, ਜਿੰਨੀਆਂ ਵੀ ਕੰਪਲੀਕੇਟਿਡ ਡਰਾਇੰਗਸ ਨੇ ਜਾਂ ਜਿਹੜੀਆਂ ਵੱਡੀਆਂ ਫਾਈਲਾਂ ਨੇ ਜਿਨ੍ਹਾਂ ਨੂੰ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ, ਉਹਨਾਂ ਨੂੰ ਡਰਾ ਕਰਨ ਦੇ ਲਈ, ਪ੍ਰਿੰਟ ਕਰਨ ਦੇ ਲਈ ਯੂਜ਼ ਕੀਤਾ ਜਾਂਦਾ ਹੈਗਾ। ਇਹਨਾਂ ਦਾ ਜਿਹੜਾ ਆਮ ਤੌਰ 'ਤੇ ਜਿਹੜੀ ਇਹਨਾਂ ਦੀ ਵਰਤੋਂ ਹੈਗੀ ਹੈ ਇੰਜੀਨੀਅਰਿੰਗ ਡਰਾਇੰਗ ਵਾਸਤੇ, ਬਿਲਡਿੰਗ ਡਿਜ਼ਾਇਨ ਵਾਸਤੇ, ਹੋਰਡਿੰਗਸ ਜਿਹੜੀਆਂ ਐਡਵਰਟਾਈਜ਼ਮੈਂਟ ਵਾਸਤੇ ਤੁਹਾਡੀਆਂ ਹੋਰਡਿੰਗਸ ਬਣਦੀਆਂ ਨੇ ਉਹ ਜਿਹੜੀਆਂ ਨੇ ਉਹਨਾਂ ਵਾਸਤੇ ਇਹ ਪਲੋਟਰਸ ਜਿਹੜੇ ਨੇ ਯੂਜ਼ ਕੀਤੇ ਜਾਂਦੇ ਨੇ। ਪਲੋਟਰਸ ਜਿਹੜੇ ਨੇ ਕਰਨ ਦਾ ਪਲੋਟਰਸ ਪ੍ਰਯੋਗ ਕਰਨ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਹੁੰਦੇ ਨੇ ਅਤੇ ਇਕਨੋਮੀਕਲ ਹੁੰਦੇ ਨੇ ਕਿ ਆਮ ਵਿਅਕਤੀ ਵੀ ਇਸ ਨੂੰ ਯੂਜ਼ ਕਰ ਸਕਦੇ। ਨੈਕਸਟ ਕੁਸ਼ਚਨ ਹੈ ਵੀ ਪ੍ਰਿੰਟਰ ਕਿੰਨੇ ਤਰ੍ਹਾਂ ਦੇ ਹੁੰਦੇ ਨੇ? ਪ੍ਰਿੰਟਰ ਆਪਾਂ ਨੇ ਉੱਪਰ ਕੀਤਾ ਵੀ ਜਿਹੜਾ ਆਊਟਪੁੱਟ ਡਿਵਾਈਸ ਹੈ ਪ੍ਰਿੰਟਰ ਹੈ, ਅਤੇ ਪ੍ਰਿੰਟਰ ਹੁੰਦੇ ਕਿੰਨੇ ਤਰ੍ਹਾਂ ਦੇ ਨੇ? ਦੇਖੋ ਕੁਸ਼ਚਨ ਦੇ ਵਿੱਚੋਂ ਕੁਸ਼ਚਨ ਨਿਕਲਿਆ ਹੈਗਾ ਕਿ ਪ੍ਰਿੰਟਰ ਕਿੰਨੇ ਤਰ੍ਹਾਂ ਦੇ ਹੁੰਦੇ। ਪ੍ਰਿੰਟਰ ਦੋ ਤਰ੍ਹਾਂ ਦੇ ਹੁੰਦੇ ਨੇ, ਇੰਪੈਕਟ ਪ੍ਰਿੰਟਰ ਅਤੇ ਨੋਨ ਇੰਪੈਕਟ ਪ੍ਰਿੰਟਰ। ਹੁਣ ਆਪਾਂ ਕਰ ਰਹੇ ਹਾਂ ਵੀ ਇੰਪੈਕਟ ਪ੍ਰਿੰਟਰ ਦੀਆਂ ਵੱਖ ਵੱਖ ਕਿਸਮਾਂ ਕਿਹੜੀਆਂ ਨੇ। ਇਸ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਕੋਲ ਆ ਜਾਂਦੀ ਹੈ ਡੋਟ ਮੈਟ੍ਰਿਕਸ ਪ੍ਰਿੰਟਰ। ਕਈ ਵਾਰ ਤੁਹਾਨੂੰ ਇੱਕ ਨੰਬਰ 'ਚ ਕੁਸ਼ਚਨ ਆ ਜਾਂਦਾ ਹੈ ਕਿ ਜਿਹੜਾ ਹੈ ਇੰਪੈਕਟ ਪ੍ਰਿੰਟਰ ਦੀ ਐਗਜ਼ਾਮਪਲ ਦਿਓ, ਤਾਂ ਡੋਟ ਮੈਟ੍ਰਿਕ ਪ੍ਰਿੰਟਰ ਜਿਹੜੀ ਹੈ ਇੰਪੈਕਟ ਪ੍ਰਿੰਟਰ ਹੁੰਦੇ ਨੇ। ਇਹ ਇੱਕ ਅਜਿਹੇ ਜਿਹੜੇ ਨੇ ਇੰਪੈਕਟ ਪ੍ਰਿੰਟਰ ਹੁੰਦੇ ਨੇ ਜਿਹੜੇ ਕਿ ਮਾਰਕੀਟ ਦੇ ਵਿੱਚ ਪ੍ਰਿੰਟਰ ਦੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਫੇਮਸ ਕੈਟੇਗਰੀਜ਼ ਹੈ ਉਹਨਾਂ ਦੇ ਵਿੱਚੋਂ ਆਉਂਦੀਆਂ। ਇਹ ਪ੍ਰਿੰਟਿੰਗ, ਇਹਨਾਂ ਦੇ ਉੱਤੇ ਪ੍ਰਿੰਟਿੰਗ ਕਰਨਾ ਬਹੁਤ ਆਸਾਨ ਹੁੰਦਾ ਹੈ, ਇਹਨਾਂ ਦੀ ਕੀਮਤ ਜਿਹੜੀ ਹੈ ਬਹੁਤ ਘੱਟ ਹੁੰਦੀ ਹੈਗੀ ਹੈ। ਪ੍ਰਿੰਟ ਕੀਤਾ ਗਿਆ ਜਿਹੜਾ ਹਰ ਵਰਡ ਹੈ ਡੋਟਸ ਦੇ ਪੈਡ, ਇਹਨੂੰ ਆਪਾਂ ਡੋਟ ਮੈਟ੍ਰਿਕਸ ਕਿਉਂ ਕਹਿੰਦੇ ਹਾਂ? ਕਿਉਂਕਿ ਇਹ ਜਿਹੜਾ ਵੀ ਅੱਖਰ ਨੂੰ ਪ੍ਰਿੰਟ ਕਰਦਾ ਡੋਟਸ ਦੇ ਰੂਪ ਦੇ ਵਿੱਚ, ਪੈਟਰਨ ਦੇ ਵਿੱਚ ਪ੍ਰਿੰਟ ਕਰਦਾ ਹੈਗਾ। ਪ੍ਰਿੰਟਰ ਦਾ ਜਿਹੜਾ ਹੈੱਡ ਹੈ ਪਿੰਨਾਂ ਦੀ ਜਿਹੜੀ ਹੈ ਮੈਟ੍ਰਿਕਸ ਤੋਂ ਬਣਿਆ ਹੋਇਆ ਹੁੰਦਾ ਹੈ, ਜਿਸਦਾ ਜਿਹੜਾ ਸਾਈਜ਼ ਹੈ 5x7 ਦਾ ਜਾਂ 7x7 ਦਾ ਜਾਂ 9x9 ਦਾ ਹੁੰਦਾ ਹੈਗਾ।
ਜਿਹੜੀ ਹੈ ਸ਼ਬਦੀ ਦੀ ਪ੍ਰਿੰਟਿੰਗ ਲਈ ਜਦੋਂ ਵੀ ਆਪਾਂ ਕੋਈ ਵੀ ਅੱਖਰ ਪ੍ਰੈਸ ਕਰਦੇ ਹਾਂ ਤਾਂ ਉਹ ਡੋਟਿਡ ਫਾਰਮ ਦੇ ਵਿੱਚ ਉਸ ਨੂੰ ਪ੍ਰਿੰਟ ਕਰਕੇ ਇਹ ਜਿਹੜੀਆਂ ਪਿੰਨਾਂ ਨੇ ਉੱਪਰ ਨੂੰ ਆਉਂਦੀਆਂ ਨੇ, ਜਿਹੜਾ ਜਿਵੇਂ ਤੁਹਾਡੇ ਪਹਿਲੇ ਟਾਈਪਰਾਈਟਰਸ ਹੁੰਦੇ ਸੀਗੇ। ਆਊਟਪੁੱਟ ਨੂੰ ਪ੍ਰਿੰਟ ਕਰਨ ਦੇ ਲਈ ਪਿੰਨਾਂ ਨੂੰ ਸ਼ਾਈ ਵਾਲੇ ਰਿਬਨ ਦੇ ਉੱਤੇ ਹੈਮਰ ਕੀਤਾ ਜਾਂਦਾ ਹੈ, ਜਿਵੇਂ ਕਿ ਤੁਹਾਡੇ ਜਿਹੜੇ ਨੇ ਫੋਟੋਸ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਟਾਈਪਰਾਈਟਰ ਦੇ ਉੱਤੇ ਰਿਬਨ ਲੱਗਿਆ ਹੁੰਦਾ ਸੀ, ਉਸ ਦੇ ਨਾਲ ਜਿਹੜਾ ਹੈ ਉਹ ਪ੍ਰਿੰਟਿੰਗ ਉਸ ਤੇ ਪਿੰਸ ਜਿਹੜੀਆਂ ਲੱਗਦੀਆਂ ਸੀ ਤਾਂ ਉਹ ਅੱਖਰ ਪ੍ਰਿੰਟ ਕਰਦੀਆਂ ਸੀ। ਉਸੇ ਤਰ੍ਹਾਂ ਹੈਗਾ ਕਿ ਇਸਦੇ ਪਿੰਨਾਂ ਨੂੰ ਸ਼ਾਈ ਵਾਲੇ ਰਿਬਨ ਦੇ ਉੱਤੇ ਹੈਮਰ ਕੀਤਾ ਜਾਂਦਾ ਹੈ, ਜਿਸ ਨਾਲ ਕਾਗਜ਼ ਦੇ ਉੱਪਰ ਸ਼ਬਦਾਂ ਦੀ ਜਿਹੜੀ ਹੈ ਐਗਜ਼ਿਸਟੈਂਸ ਬਣਦੀ ਹੈ। ਨੈਕਸਟ ਆਉਂਦਾ ਹੈ ਡੇਜ਼ੀ ਵੀਲ ਪ੍ਰਿੰਟਰ। ਡੇਜ਼ੀ ਵੀਲ ਪ੍ਰਿੰਟਰ, ਇਹ ਪ੍ਰਿੰਟਰ ਆਮ ਤੌਰ ਤੇ ਪੁਰਾਣੇ ਕੰਪਿਊਟਰ ਜਿਹੜੇ ਪੀਸੀਸ ਪਹਿਲਾਂ ਚੱਲਦੇ ਸੀ ਉਹਨਾਂ ਦੇ ਵਿੱਚ ਯੂਜ਼ ਕੀਤੇ ਜਾਂਦੇ ਸੀ। ਇਹਨਾਂ ਦੇ ਵਿੱਚ ਜਿਹੜੇ ਪ੍ਰਿੰਟਰ ਦੇ ਵਿੱਚ ਜਿਹੜਾ ਪ੍ਰਿੰਟ ਹੈਡ ਹੁੰਦਾ ਸੀ ਇੱਕ ਚੱਕਰ ਦੀ ਤਰ੍ਹਾਂ ਬਣਿਆ ਹੋਇਆ ਹੁੰਦਾ ਸੀ, ਤੇ ਪ੍ਰਿੰਟਿੰਗ ਜਿਹੜੀਆਂ ਆਮ ਸੀਗੀਆਂ ਉਹ ਉਸਦੀਆਂ ਜਿਹੜੀਆਂ ਬਾਹਾਂ ਸੀਗੀਆਂ ਉਹਦੀਆਂ ਨੁੱਕਰਾਂ ਦੇ ਉੱਤੇ ਸ਼ਬਦਾਂ ਦੇ ਅਨੁਸਾਰ ਯਾਨੀ ਕਿ ਏ ਬੀ ਸੀ ਉਹਨਾਂ ਅਲਫਾਬੈਟਸ ਦੇ ਅਕੋਰਡਿੰਗ ਪਿੰਨਾਂ ਲੱਗੀਆਂ ਹੋਈਆਂ ਹੁੰਦੀਆਂ ਸੀ। ਇਹ ਇੱਕ ਜਿਵੇਂ ਡੇਜ਼ੀ ਫੂਲ ਹੁੰਦਾ ਹੈ ਉਹਦੀ ਪੱਤੀਆਂ ਵਰਗਾ ਹੁੰਦਾ ਸੀਗਾ, ਔਰ ਇਹ ਪ੍ਰਿੰਟਰ ਗ੍ਰਾਫਿਕ ਨੂੰ ਪ੍ਰਿੰਟ ਨਹੀਂ ਕਰ ਸਕਦਾ ਸੀਗਾ, ਇਹ ਸਿਰਫ ਜਸਟ ਅਲਫਾਬੈਟਸ ਨੂੰ ਪ੍ਰਿੰਟ ਕਰਨ ਦੇ ਕੰਮ ਆਉਂਦਾ ਸੀਗਾ। ਇਸਦੀ ਡਰੋਬੈਕ ਕੀ ਸੀਗੀ ਕਿ ਪ੍ਰਿੰਟਰ ਜਦੋਂ ਵੀ ਆਪਾਂ ਕੋਈ ਪ੍ਰਿੰਟਿੰਗ ਜਾਂ ਅੱਖਰ ਦਬਾਉਂਦੇ ਸੀ ਤਾਂ ਬਹੁਤ ਜ਼ਿਆਦਾ ਆਵਾਜ਼ ਕਰਦਾ ਹੈਗਾ। ਨੈਕਸਟ ਆ ਜਾਂਦਾ ਤੁਹਾਡਾ ਲਾਈਨ ਪ੍ਰਿੰਟਰ। ਲਾਈਨ ਪ੍ਰਿੰਟਰ ਕੀ ਹੈ? ਅਜਿਹੇ ਪ੍ਰਿੰਟਰ ਹੁੰਦੇ ਹੈ ਜੋ ਇੱਕ ਸਮੇਂ ਦੇ ਵਿੱਚ ਇੱਕੋ ਹੀ ਲਾਈਨ ਨੂੰ ਪ੍ਰਿੰਟ ਕਰਦੇ ਨੇ। ਇਹ ਇੰਪੈਕਟ ਪ੍ਰਿੰਟਰ ਬਹੁਤ ਜ਼ਿਆਦਾ ਕਾਗਜ਼ੀ ਆਊਟਪੁੱਟ ਦੇ ਲਈ, ਯਾਨੀ ਕਿ ਜਿੱਥੇ ਆਪਾਂ ਨੇ ਬਹੁਤ ਜ਼ਿਆਦਾ ਕਾਗਜ਼ ਜਿਹੜੇ ਹੈ ਕੰਮ ਕਰਨਾ ਹੈਗਾ ਉੱਥੇ ਇਹ ਪ੍ਰਿੰਟਰ ਜਿਹੜੇ ਨੇ ਯੂਜ਼ ਕੀਤੇ ਜਾਂਦੇ ਨੇ। ਇਹ ਪ੍ਰਿੰਟਰ ਪ੍ਰਤੀ ਮਿੰਟ 300 ਤੋਂ 1200 ਲਾਈਨਾਂ ਨੂੰ ਇੱਕ ਵਾਰ ਦੇ ਵਿੱਚ ਪ੍ਰਿੰਟ ਕਰ ਸਕਦੇ ਹਨ। ਨੈਕਸਟ ਆ ਜਾਂਦਾ ਡਰਮ ਪ੍ਰਿੰਟਰ। ਡਰਮ ਪ੍ਰਿੰਟਰ ਕੀ ਹੈ ਕਿ ਇਹ ਵੀ ਇੱਕ ਤਰ੍ਹਾਂ ਦਾ ਲਾਈਨ ਪ੍ਰਿੰਟਰ ਹੀ ਹੁੰਦਾ ਹੈ। ਇਹ ਇੱਕ ਕਿਸ ਬੇਸ ਤੇ ਬਣਿਆ ਹੁੰਦਾ ਹੈ? ਡਰਮ ਦੀ ਤਰ੍ਹਾਂ ਬਣਿਆ ਹੋਇਆ ਹੁੰਦਾ ਹੈ, ਜਿਹੜੇ ਕਿ ਕਈ ਜਿਨ੍ਹਾਂ ਦੇ ਵਿੱਚ ਕਿ ਕਈ ਟ੍ਰੈਕਸ ਬਣੇ ਹੋਏ ਹੁੰਦੇ ਆ। ਇੱਕ ਡਰਮ ਦੇ ਵਿੱਚ ਤਕਰੀਬਨ 132 ਜਿਹੜੇ ਨੇ ਟ੍ਰੈਕ ਬਣੇ ਹੋਏ ਹੁੰਦੇ ਨੇ। ਹਰ ਇੱਕ ਟ੍ਰੈਕ ਦੇ ਉੱਪਰ ਇੱਕ ਕਰੈਕਟਰ ਸੈਕਟ ਜਿਹੜਾ ਹੈ ਡਿਸਪਲੇ ਹੁੰਦਾ ਹੈਗਾ। ਇਹ ਸੈੱਟ ਅਜਿਹੇ ਤਰੀਕੇ ਦੇ ਨਾਲ ਬਣਿਆ ਹੋਇਆ ਹੁੰਦਾ ਹੈਗਾ ਜਿਨ੍ਹਾਂ ਨੂੰ ਕਿ ਪ੍ਰਿੰਟਰ ਜਿਹੜਾ ਹੈ ਰਿਕੋਗਨਾਈਜ਼ ਕਰਦਾ ਹੈਗਾ। ਡਰਮ ਦਾ ਇੱਕ ਚੱਕਰ ਇੱਕ ਲਾਈਨ, ਜਦੋਂ ਡਰਮ ਘੁੰਮਦਾ ਹੈ ਤਾਂ ਇੱਕ ਜਿਹੜਾ ਚੱਕਰ ਹੈ ਉਹ ਇੱਕ ਲਾਈਨ ਜਿਹੜੀ ਹੈ ਪ੍ਰਿੰਟ ਕਰਦਾ ਹੈਗਾ। ਡਰਮ ਬਹੁਤ ਤੇਜ਼ੀ ਨਾਲ ਘੁੰਮਦਾ ਸੀਗਾ ਤੇ ਇਸਦੀ ਜਿਹੜੀ ਸਪੀਡ ਹੈ 300 ਤੋਂ 2000 ਲਾਈਨਾਂ ਦੀ ਹੁੰਦੀ ਹੈਗੀ ਹੈ। ਨੈਕਸਟ ਤੁਹਾਡਾ ਆ ਜਾਂਦਾ ਚੇਨ ਪ੍ਰਿੰਟਰ। ਚੇਨ ਪ੍ਰਿੰਟਰ ਕੀ ਹੈ ਕਿ ਇਹ ਵੀ ਲਾਈਨ ਪ੍ਰਿੰਟਰ ਦੀ ਤਰ੍ਹਾਂ ਹੀ ਹੁੰਦੇ ਨੇ, ਜਿਹੜੇ ਕਿ ਇੱਕ ਸਮੇਂ ਇੱਕੋ ਹੀ ਲਾਈਨ ਨੂੰ ਪ੍ਰਿੰਟ ਕਰਦੇ ਨੇ। ਇਸ ਵਿੱਚ ਰਿਬਨ ਦੇ ਇੱਕ ਪਾਸੇ ਚੇਨ ਦੁਆਰਾ ਤੇ ਦੂਜੇ ਪਾਸੇ ਹੈਮਰ, ਜਿਹੜਾ ਕਲਰ ਜਿਹੜਾ ਹੁੰਦਾ ਰਿਬਨ ਹੁੰਦਾ ਉਹਦੇ ਦੁਆਰਾ ਜਿਹੜਾ ਹੈ ਕੰਬੀਨੇਸ਼ਨ ਬਣਾਇਆ ਜਾਂਦਾ ਹੈ। ਇਸ ਵਿੱਚ ਜਿਹੜਾ ਹੈ ਪ੍ਰਿੰਟਿੰਗ ਦੇ ਲਈ ਚੇਨਸ ਨੂੰ ਯੂਜ਼ ਕੀਤਾ ਜਾਂਦਾ ਹੈਗਾ। ਚੇਨ ਜਿਹੜੀ ਹੈ ਬੇਸਿਕਲੀ ਜਿਹੜੀ ਹੈਗੀ ਹੈ ਇੱਕ ਟੇਪ ਦੇ ਵਿੱਚ ਹੁੰਦੀ ਹੈ, ਜੋ ਕਿ ਦੋ ਸਪੂਲ ਜਿਹੜੀਆਂ ਉੱਪਰ ਜਿਹੜੀਆਂ ਨੇ ਟਿੱਕੀਆਂ ਹੋਈਆਂ ਹੁੰਦੀਆਂ ਨੇ। ਇਸ ਵਿੱਚ ਹਰ ਸ਼ਬਦ ਜਿਹੜਾ ਹੈਗਾ ਸਮੂਹ ਨੂੰ ਕੋਈ ਵੀ ਜਿਹੜਾ ਤੁਹਾਡਾ ਕਰੈਕਟਰ ਵਰਡ ਹੈ ਉਸਨੂੰ 3 ਜਾਂ 4 ਵਾਰ ਦੁਹਰਾਇਆ ਗਿਆ ਹੁੰਦਾ ਹੈਗਾ। ਇੱਕ ਸ਼ਬਦ ਸਮੂਹ ਤਕਰੀਬਨ 48, 64 ਜਾਂ 96 ਸ਼ਬਦਾਂ ਤੋਂ ਬਣਿਆ ਹੋਇਆ ਹੁੰਦਾ ਹੈਗਾ। ਇਸ ਵਿੱਚ ਚੇਨ ਬਹੁਤ ਤੇਜ਼ ਗਤੀ ਨਾਲ ਘੁੰਮਦੀ ਹੈ। ਜਿਹੜੀ ਇਹਦੀ ਸਪੀਡ ਹੈ ਲਾਈਨ ਪ੍ਰਿੰਟ ਕਰਨ ਦੀ 400 ਤੋਂ 3000 ਲਾਈਨਾਂ ਨੂੰ ਪ੍ਰਿੰਟ ਕਰਨ ਦੀ ਹੁੰਦੀ ਹੈ। ਇਹਨਾਂ ਪ੍ਰਿੰਟਰ ਨੂੰ ਵਿੱਚ ਹੈਮਰ ਨੂੰ ਇੱਕ ਅਜਿਹੀ ਸਥਿਤੀ ਦੇ ਵਿੱਚ ਰੱਖਿਆ ਜਾਂਦਾ ਹੈ ਜਿਸ ਦੇ ਨਾਲ ਸ਼ਾਈ ਵਾਲੀ ਰਿਬਨ ਤੇ ਕਾਗਜ਼ ਨੂੰ, ਜਿਹੜਾ ਰਿਬਨ ਹੋ ਗਿਆ ਤੇ ਕਾਗਜ਼ ਹੈ ਉਸਨੂੰ ਚੇਨ ਤੇ ਹੈਮਰ ਦੇ ਵਿਚਕਾਰ ਜਿਹੜਾ ਹੈ ਰੱਖਿਆ ਜਾਂਦਾ ਹੈ। ਨੈਕਸਟ ਤੁਹਾਡਾ ਆ ਜਾਂਦਾ ਹੈਗਾ ਰਾਈਟ ਦਾ